ਜੀ ਤੁਸੀਂ ਜਿਸ ਤਰ੍ਹਾਂ ਕਿਹਾ ਹੈ ਯੂ ਆਰ ਕਵਰਿੰਗ ਐਂਡ ਟਾਕਿੰਗ ਅਬਾਊਟ ਡਿਫਰੈਂਟ ਪੋਲੀਟੀਕਲ ਇਸ਼ੂਜ਼ ਦੇ ਬਾਰੇ 'ਚ ਉਸਦੇ ਨਾਲ ਹੀ ਤੁਸੀਂ ਕਾਫੀ ਸੈਲੀਬ੍ਰਿਟੀਜ਼ ਨੂੰ ਵੀ ਕਵਰ ਕੀਤਾ ਹੈ ਯੂ ਹੈਵ ਡਨ ਆਲ ਲੋਟ ਆਫ ਡਿਫਰੈਂਟ ਫਨ ਫਿਲਡ ਕਾਈਂਡ ਆਫ ਟਾਪਿਕਸ ਸੋ ਟੈਲ ਮੀ ਹੂ ਐਲਸ ਹੈਵ ਯੂ ਕਵਰਡ ਵੈਲ ਵਨ ਆਫ ਮਾਈ ਫੇਵਰਿਟ ਕੈਰੈਕਟਰਸ ਫਰੋਮ ਰੀਅਲ ਲਾਈਫ ਇਜ਼ ਫਾਜਾ ਸਿੰਘ He's a 100-year-old Singh from the UK. He just turned 100 years old actually on April 1st. Okay. And that is not a joke. Una bare actually main kai bari kar chuka hega. Jehda latest main una bare kita si kuch mahine pehla, few weeks actually. Jadon ki una bare UK de vich kise akhbar de vich khabar si ke 100 saal de hon wale hege ne aur halle bhi marathons di preparations chal rahi hage ne. So what I did is, yeah, you know, this is amazing. So mere liye concept is ke Superman is fictional kisne comic banayi si, but for me if anybody epitomizes Superman qualities wo Fauja Singh hai. So main ek magazine da cover banata si jadon comic cover. Okay. Fauja Singh is a Superman. Okay. Basically. Oh wow. But with facts like sauce all day hai gane, dal roti khande ne, chawal aur kuch nahi khande, very simple life. 52 kgs patle je hai gane. So you took that and you made that into I made a character. Cover. And then you also had Waris Ahluwalia. Yes, Waris Ahluwalia. I had a good fortune of meeting him many years ago. Okay. But he's an amazing guy too. Born in Amritsar, raised here in New York. Mm-hmm. Done a lot of things. Apne dil de passion jo hai gane, unhon follow kar dene. Exactly. He's a jewelry designer, Hollywood movies che gane. And so 3-4 saal pehla main unhon interview kita si. And when Spike Lee di jadi Inside Man movie de vich hai gane, ਉਹਦੇ ਇੰਸਪਾਇਰਡ ਮੈਂ ਐਕਚੁਅਲੀ ਫਿਰ ਉਸ ਮੂਵੀ ਦਾ ਪੋਸਟਰ ਲੈ ਕੇ ਮੈਂ ਉਹਦੇ ਵਿੱਚ ਉਹਨਾਂ ਦੀ ਤਸਵੀਰ ਇੱਕ ਕਾਰਟੂਨ ਬਣਾਇਆ ਸੀ ਬਿਕੋਜ਼ ਉਹਨਾਂ ਦਾ ਕੈਰੈਕਟਰ ਵਿੱਚ ਹੈਗਾ ਅਤੇ ਉਹਨਾਂ ਦਾ ਨਾਂ ਵਿੱਚ ਲਿਖਤਾ ਸੀ ਵਾਰਿਸ ਆਹਲੂਵਾਲੀਆ ਸੋ ਜਦੋਂ ਮੈਂ ਉਹ ਮੂਵੀ ਦੇਖੀ ਸੀ ਉਸ ਤੋਂ ਕੁਛ ਹਫ਼ਤੇ ਬਾਅਦ ਮੈਂ ਉਹਨਾਂ ਨੂੰ ਮਿਲਿਆ ਸੀ ਵਾਰਿਸ ਨੂੰ ਨਿਊਯਾਰਕ ਦੇ ਵਿੱਚ ਉਹਨਾਂ ਨਾਲ ਇੰਟਰਵਿਊ ਕੀਤੀ ਸੀਗੀ ਅਤੇ ਮੈਂ ਉਹਨਾਂ ਨੂੰ ਐਕਚੁਅਲੀ ਦੱਸਿਆ ਸੀ ਕਿ ਮੈਂ ਐਕਚੁਅਲੀ ਉਹਨਾਂ ਦੇ ਇੰਸਪਾਇਰਡ ਉਹਨਾਂ ਦੇ ਕੈਰੈਕਟਰ ਇੰਸਪਾਇਰਡ ਕਾਰਟੂਨ ਬਣਾਇਆ ਸੀ ਅਤੇ ਉਹਨੂੰ ਫਿਰ ਮੈਂ ਦਿਖਾਇਆ ਵੀ ਸੀ ਉਹਨਾਂ ਨੂੰ ਤੇ ਉਹਨਾਂ ਨੇ ਫਿਰ ਮੈਨੂੰ ਰਿਕੁਐਸਟ ਕੀਤੀ ਸੀ ਕਿ ਮੈਨੂੰ ਇੱਕ ਫਰੇਮ ਕਾਪੀ ਚਾਹੀਦੀ ਹੈ ਵਿੱਚ ਆਡੇ ਮੈਂ ਉਹਨਾਂ ਨੂੰ ਫਿਰ ਲੈ ਜਾ ਕੇ ਉਹਨਾਂ ਨੂੰ ਫਰੇਮ ਕਾਪੀ ਦਿੱਤੀ ਸੀਗੀ ਉਸ ਤੋਂ ਬਾਅਦ ਵੀ ਮੈਂ ਉਹਨਾਂ ਦੋ ਤਿੰਨ ਵਾਰੀ ਬਣਾਏ ਹੈਗੇ ਨੇ ਬਿਕੋਜ਼ ਹੀ ਇਜ਼ ਆਲਵੇਜ਼ ਇਨ ਦ ਨਿਊਜ਼ ਹੀ ਇਜ਼ ਆਲਵੇਜ਼ ਇਨ ਦ ਨਿਊਜ਼ ਰੀਸੈਂਟਲੀ ਉਹਨਾਂ ਦੀ ਜਿਹੜੀ ਜੂਲਰੀ ਹਾਊਸ ਹੈਗਾ ਹਾਊਸ ਆਫ ਵਾਰਿਸ ਉਹਦੀ 5ਵੀਂ ਸਾਲਗਿਰਾ ਸੀਗੀ ਉਹਦੀ ਮੇਰੇ ਖਿਆਲ ਸਾਲਗਿਰਾ ਪੈਰਿਸ ਵਿੱਚ ਮਨਾਈ ਗਈ ਸੀਗੀ ਐਂਡ ਨਿਊਯਾਰਕ ਟਾਈਮਜ਼ ਐਕਚੁਅਲੀ ਦੇ ਕਵਰਡ ਸੋ ਯਾ ਹੀ ਇਜ਼ ਸਮਬਡੀ ਆਈ ਫਾਈਂਡ ਹਿਮ ਵੈਰੀ ਇਨਸਪਾਇਰਿੰਗ ਯਾ Yeah. Now, what gives you this inspiration, Vishwajeet, ki tusi eh jo vi kar rahe ho, to introduce, jis tarah tusi keh tadi ki tade cartoon characters jehde ne, they're geared towards Sikhi, turban. What gives you, tuhanu kehdi inspiration hangi, aur tusi kyon eh kar rahe ho? You know, is it just for a book? Is it just for fame? Is it just to do something different? Yeah, is there something that you're trying to get, koi rasta hai ga, or some message that you're trying to get? Pehli gal, I love doing it. Okay. That's the most important thing. 9 saal kisi cheez nu part time karna with a full time job, you have to love it. So I love it. I love doing it. And something, the second most important thing, I have a global audience of young Sikhs, non Sikhs. Email kal dene, Facebook te messages kal dene. That keeps me inspired because I know I have an audience, people who appreciate that work. Exactly. ਅਤੇ ਕਈ ਸਾਲਾਂ ਦਾ ਮੇਰਾ ਇਹ ਵਿਚਾਰ ਸੀ ਆਈ ਵਾਂਟ ਟੂ ਡੂ ਅ ਬੁੱਕ ਆਈ ਵਾਂਟ ਟੂ ਹੈਵ ਅ ਕਾਮਿਕ ਬੁੱਕ ਔਰ ਇਲਸਟ੍ਰੇਸ਼ਨ ਬੁੱਕ ਕਈ ਤਰੀਕੇ ਦੀ ਕਿਤਾਬਾਂ ਹੁੰਦੀਆਂ ਨੇ ਦੈਟ ਇਜ਼ ਵੇਅਰ ਫਾਈਨਲੀ ਇਸ ਸਾਲ ਜਿਹੜਾ ਇੱਥੇ ਮਿਊਜ਼ੀਅਮ ਆਫ ਕਾਮਿਕ ਐਂਡ ਕਾਰਟੂਨ ਆਰਟ ਹੈਗਾ ਮੈਨਹੈਟਨ ਦੇ ਵਿੱਚ ਵਿਚ ਇਜ਼ ਅਮੇਜ਼ਿੰਗ ਕਈ ਮੁਸ਼ ਆਈ ਡੋਂਟ ਨੋ ਐਨੀ ਆਫ ਦ ਸਿਟੀ ਜਿੱਥੇ ਕਿ ਕਾਰਟੂਨ ਕਾਮਿਕ ਆਰਟ ਦਾ ਮਿਊਜ਼ੀਅਮ ਹੈਗਾ ਯੈਸ ਸਿਰਫ ਇਸ ਚੀਜ਼ 'ਤੇ ਡੈਡੀਕੇਟਡ ਹੈਗਾ ਸੋ ਉਹ ਹਰ ਸਾਲ ਇੱਕ ਫੈਸਟੀਵਲ ਔਰਗਨਾਈਜ਼ ਕਰਦੇ ਨੇ ਜਿੱਥੇ ਕਿ ਦੁਨੀਆ ਤੋਂ ਟਰੈਵਲ ਕਰਕੇ ਲੋਕ ਕਾਰਟੂਨਿਸਟ ਆਉਂਦੇ ਹੈਗੇ ਨੇ ਯੂਰਪ Japan, Canada, ਲੋਕ ਡਰਾਈਵ ਕਰਕੇ ਆਉਂਦੇ ਨੇ ਕੈਨੇਡਾ ਤੋਂ ਟੂ ਸੀ ਦਿਸ ਐਂਡ ਆਲਸੋ ਆਪਣਾ ਕੰਮ ਦਿਖਾਉਣ ਲਈ ਮੈਂ ਮੇਰੀ ਕਿਸਮਤ ਚੰਗੀ ਹੈ ਆਈ ਲਿਵ ਨੀਅਰ ਨਿਊਯਾਰਕ ਸਿਟੀ ਮੇਰੇ ਲਈ 10-15 ਮਿੰਟ ਦੀ ਡਰਾਈਵ ਹੈਗੀ ਹੈ ਆ ਕੇ ਮੈਂ ਆਪਣਾ ਚੀਜ਼ਾਂ ਦਿਖਾ ਸਕਦਾ ਹੈਗਾ ਸੋ ਵੈਰੀ ਇੰਪੋਰਟੈਂਟ ਥਿੰਗ ਮੇਰੇ ਲਈ ਇਸ ਸਾਲ ਇਹ ਹੈਗੀ ਹੈ ਕਿ ਜਿਹੜੀ ਮੈਂ ਕਿਤਾਬ ਬਣਾਈ ਹੈਗੀ ਹੈ ਉਹ ਐਕਚੁਅਲੀ ਦਸਤਾਰ ਉੱਤੇ ਹੈਗੀ ਹੈ ਬਿਕੋਜ਼ ਐਜ਼ ਅ ਸਿੱਖ ਇਨ ਨਿਊਯਾਰਕ ਸਿਟੀ ਦੀ ਅਮੇਜ਼ਿੰਗ ਥਿੰਗ ਅਬਾਊਟ ਦਿਸ ਸਿਟੀ ਇਜ਼ ਮੈਨੂੰ ਇਸ ਸ਼ਹਿਰ ਦੇ ਵਿੱਚ ਆ ਕੇ ਇਹ ਨਹੀਂ ਲੱਗਦਾ ਮੈਂ ਕਿਤੇ ਬਾਹਰੋਂ ਹੈਗਾ ਬਿਕੋਜ਼ ਇਹ ਸਭ ਤੋਂ ਮੋਸਟ ਡਾਈਵਰਸ ਸਿਟੀ ਹੈਗੀ ਦੁਨੀਆ ਦੇ ਵਿੱਚ ਐਬਸੋਲੂਟਲੀ ਆਈ ਥਿੰਕ ਆਈ ਲੁੱਕ ਐਗਜ਼ੋਟਿਕ ਇੱਥੇ ਹੋਰ ਵੀ ਐਗਜ਼ੋਟਿਕ ਲੋਕ ਹੈਗੇ ਨੇ ਸੋ ਵਿਚ ਇਜ਼ ਗੁੱਡ ਬਟ ਦੀ ਅਦਰ ਅਮੇਜ਼ ਦੀ ਅਦਰ ਇੰਟਰਸਟਿੰਗ ਥਿੰਗ ਆਲਸੋ ਇਜ਼ ਕਿ ਮੋਸਟ ਲੋਕਾਂ ਨੂੰ ਇੱਥੇ ਹਾਲੇ ਵੀ ਇਹ ਨਹੀਂ ਪਤਾ ਕਿ ਸਿੱਖ ਕੌਣ ਹੁੰਦੇ ਹੈਗੇ ਨੇ ਸੋ ਦੈਟ ਟੂ ਮੀ ਆਈ ਫੀਲ ਕਾਰਟੂਨਸ ਦੇ ਰਾਹੀਂ ਇਮੇਜਸ ਦੇ ਰਾਹੀਂ ਆਈ ਕੈਨ ਡੂ ਅ ਲਿਟਲ ਬਿਟ ਆਫ ਐਜੂਕੇਸ਼ਨ ਸੋ ਦੈਟਸ ਵੇਅਰ ਦ ਬੁੱਕ ਕਮਸ ਇਨ ਅਤੇ ਮੈਂ ਜਿਹੜੀ ਕਿਤਾਬ ਬਣਾਈ ਹੈਗੀ ਹੈ ਦਸਤਾਰ ਦੇ ਉੱਤੇ ਹੈਗੀ ਹੈ ਉਹਦੇ ਕਵਰ ਦੇ ਉੱਤੇ ਵੀ ਇੱਕ ਦਸਤਾਰ ਵਾਲਾ ਇਨਸਾਨ ਹੈਗਾ ਮਾਈ ਸੈਲਫ ਕਿਉਂਕਿ ਮੈਂ ਚਾਹੁੰਦਾ ਲੋਕਾਂ ਦੇਖਣ ਬਿਕੋਜ਼ ਜਦੋਂ ਵੀ ਇੱਥੇ ਲੋਕ ਦਸਤਾਰ ਦੇਖਦੇ ਨੇ ਸਡਨਲੀ ਅੱਖਾਂ ਨਾ ਮੇਰੇ ਉੱਤੇ ਹੀ ਹੁੰਦੀ ਹੈਗੀਆਂ ਨੇ ਐਂਡ ਆਈਵ ਗਾਟਨ ਯੂਜ਼ ਟੂ ਇਟ ਇਟਸ ਓਕੇ
ਆਈ ਨੋ ਲੋਕ ਕਿਊਰੀਅਸ ਹੈਗੇ ਨੇ ਬਟ ਆਈ ਆਲਸੋ ਨੋ ਕਿ ਅੱਧੇ ਲੋਕਾਂ ਦੇ ਵਿੱਚ ਨਾ ਸਵਾਲ ਹੈਗੇ ਨੇ ਦੇ ਵਾਂਟ ਟੂ ਨੋ ਤੁਸੀਂ ਕਿੱਥੋਂ ਹੈਗੇ ਹੋ ਤੁਹਾਡੀ ਦਸਤਾਰ ਕਿੰਨੀ ਵੱਡੀ ਹੈ ਮੈਨੂੰ ਕੋਈ ਪੁੱਛ ਵੀ ਲੈਂਦੇ ਨੇ ਗਰਮੀ ਤਾਂ ਨਹੀਂ ਲੱਗਦੀ ਵਿੱਚ ਯੂ ਨੋ ਤੁਸੀਂ ਸੁਣਨੇ ਹੋ ਦਸਤਾਰ ਪਾ ਕੇ ਸੋ ਮੈਂ ਕਿਹਾ ਹੁਣ ਇੰਨੇ ਸਵਾਲ ਹੈਗੇ ਨੇ ਕਈ ਲੋਕ ਵਿਚਾਰੇ ਸ਼ਰਮ ਦੇ ਮਾਰੇ ਨਹੀਂ ਪੁੱਛਦੇ ਹੈਗੇ ਨੇ ਮੈਂ ਕਿਹਾ ਠੀਕ ਹੈ ਸੋ ਆਲ ਮੇਕ ਅ ਬੁੱਕ ਜਿੱਥੇ ਕਿ ਮੈਂ ਕੁਝ ਸਵਾਲ ਦੇਵਾਂਗਾ ਉਹਨਾਂ ਦੇ ਜਵਾਬ ਦੇਵਾਂਗਾ ਮੈਂ ਐਂਡ ਦੈਨ ਮਾਈ ਹੋਪ ਇਜ਼ ਇੱਕ ਇੰਟਰੋਡਕਸ਼ਨ ਹੈ ਨੋਨ ਸਿੱਖਸ ਲਈ ਦਸਤਾਰਾਂ ਲਈ ਤੋ ਅਗਲੀ ਵਾਰ ਜੋ ਕਿਸੇ ਸਿੱਖ ਨੂੰ ਦੇਖਣਗੇ ਸੜਕ 'ਤੇ ਦੇਖ ਲਿਆ ਟੈਕਸੀ ਦੇਖ ਲਿਆ ਕੰਮ 'ਤੇ ਦੇਖ ਲਿਆ ਕੰਫਰਟੇਬਲ ਹੋ ਸਕਦੇ ਨੇ ਅਪਰੋਚ ਕਰਕੇ ਪੁੱਛਣ ਕਿ ਦੇਖੋ ਜੀ ਮੈਂ ਤਾਂ ਕਿਤਾਬ ਪੜ੍ਹੀ ਸੀ ਦਸਤਾਰਾਂ ਬਾਰੇ ਆਈ ਵਾਂਟ ਟੂ ਨੋ ਅਬਾਊਟ ਯੂਅਰ ਦਸਤਾਰ ਤੁਹਾਡੇ ਰੰਗ ਦਾ ਕੀ ਮਤਲਬ ਹੈਗਾ ਤੁਹਾਡੀ ਦਸਤਾਰ ਕਿੰਨੀ ਲੰਬੀ ਹੈਗੀ ਹੈ ਤੁਹਾਨੂੰ ਕਿੰਨੇ ਮਿੰਟ ਲੱਗਦੇ ਨੇ ਸੋ ਦੈਟਸ ਦ ਗੋਲ ਯੂ ਰੀਅਲੀ ਪੁੱਟ ਅ ਲੋਟ ਆਫ ਥੋਟ ਇਨ ਟੂ ਇਟ ਅਸੀਂ ਇੱਕ ਛੋਟਾ ਜਿਹਾ ਬ੍ਰੇਕ ਲੈ ਕੇ ਆਉਂਦੇ ਹਾਂ ਐਂਡ ਆਈ ਵਾਂਟ ਟੂ ਨੋ ਮੋਰ ਅਬਾਊਟ ਦਿਸ ਥੋਟ ਪ੍ਰੋਸੈਸ ਐਂਡ ਆਈ ਵਾਂਟ ਯੂ ਟੂ ਅਨਵੇਲ ਦ ਬੁੱਕਸ ਕਵਰ ਟੂ ਅਸ ਤਾਂ ਅਸੀਂ ਇੱਕ ਛੋਟਾ ਜਿਹਾ ਬ੍ਰੇਕ ਲੈ ਕੇ ਹੁਣੇ ਹੀ ਵਾਪਸ ਆਉਂਦੇ ਹਾਂ ਸਟੇ ਟਿਊਨਡ